ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਅਸੀਂ ਸੁਬਹ ਪਸ਼ੂ ਲਈ ਪਾਣੀ ਦੀ ਵਿਵਸਥਾ ਕਰਨ ਨੂੰ ਘਰੋਂ ਨਿਕਲੇ ਹਾਂ। ਅਸੀਂ ਗਰਮੀ ਨੂੰ ਦੇਖਦੇ ਹੋਏ ਕੁਝ ਸਮੇਂ ਪਹਿਲਾਂ ਹੀ ਪਸ਼ੂ ਦੇ ਲਈ ਪਾਣੀ ਦੀ ਟੈਂਕੀ ਆਰਡਰ ਲਾਤੀ ਸੀ। ਕੁਝ ਦਿਨਾਂ ਬਾਅਦ ਉਹਨਾਂ ਦੀ ਕੋਲ ਆਈ ਕਿ ਤੁਹਾਡਾ ਮਾਲ ਬਿਲਕੁਲ ਰੈਡੀ ਹੈ। ਅਸੀਂ ਉੱਥੇ ਉਹਨਾਂ ਕੰਟੈਕਟ ਨੰਬਰ ਲਿਖ ਦਿੰਦੇ ਹਾਂ ਤਾਂ ਕਿ ਕਿਸੇ ਨੂੰ ਵੀ ਪਸ਼ੂ ਰਿਗਾਰਡਿੰਗ ਸਾਡੇ ਕੋਲ ਕੋਈ ਵੀ ਲੋੜ ਹੋਵੇ ਤਾਂ ਸਾਨੂੰ ਕਾਲ ਕਰ ਸਕਦੇ। ਸਾਡਾ ਮਾਲ ਲੋਡ ਹੋ ਚੁੱਕਿਆ। ਅਸੀਂ ਪੇਮੈਂਟ ਕਰਨ ਤੋਂ ਬਾਅਦ ਭਈਆ ਨੇ ਸਾਡੀ ਕਾਫੀ ਤਾਰੀਫ ਕੀਤੀ, ਬਹੁਤ ਵਧੀਆ ਕੰਮ ਕਰੀ ਨੇ। ਉਹਨੇ ਸਾਡੇ ਲਈ ਫੋਟੋ ਵੀ ਖਿਚਾਈ ਅਤੇ ਅਸੀਂ ਉਹਨਾਂ ਉੱਥੋਂ ਜਾ ਚੁੱਕੇ ਹਾਂ। ਫਿਰ ਆਪਾਂ ਆਪਦਾ ਕੰਮ ਬਿਲਕੁਲ ਸ਼ੁਰੂ ਕਰਤਾ। ਲੋਕਾਂ ਦੀ ਸਹਿਮਤੀ ਨਾਲ ਉਹਨਾਂ ਦੇ ਘਰਾਂ ਦੇ ਬਾਹਰ ਆਪਾਂ ਰੱਖਣੀ ਸਟਾਰਟ ਕਰਤੀ ਟੈਂਕੀ। ਕੁਛ ਨੇ ਹਾਂ ਵੀ ਕੀਤੀ, ਕੁਛ ਨੇ ਮਨਾ ਵੀ ਕੀਤੀ, ਪਰ ਬਹੁਤ ਆਪਣੇ ਨਾਲ ਵਧੀਆ ਉਹਨਾਂ ਨੇ ਕੋਆਪਰੇਟ ਕੀਤਾ। ਤੁਹਾਨੂੰ ਪਤਾ ਆਪਾਂ ਆਪਣੀ ਟੀਮ ਨੇ ਜਿੰਨਾ ਹੋ ਸਕੇ ਉਹਦੀ ਹੈਲਪ ਕੀਤੀ, ਪਰ ਸਾਰੀ ਮੰਡੀ ਸਾਡਾ ਰੱਖਣਾ ਪੋਸੀਬਲ ਨਹੀਂ। ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਹਰ ਕੋਈ ਜਾਗਰੂਕ ਹੋ ਸਕੇ ਅਤੇ ਆਪਦੇ ਘਰ ਦੇ ਬਾਹਰ ਪਾਣੀ ਟੈਂਕੀ ਜ਼ਰੂਰ ਰੱਖੇ। ਜ਼ਰੂਰੀ ਨਹੀਂ ਹਰ ਕੋਈ ਰੱਖੇ, ਕੋਈ ਗਲੀ 'ਚ ਇੱਕ ਵੀ ਪਾਣੀ ਟੈਂਕੀ ਕੋਈ ਰੱਖ ਸਕਦਾ ਤਾਂ ਉਹਦੇ ਨਾਲ ਬਹੁਤ ਹੈਲਪ ਹੋ ਜਾਊ। ਕੋਈ ਪਸ਼ੂ ਪਿਆਸਾ ਨਾ ਮਰੂਗਾ। ਜਿਵੇਂ ਹੁਣ ਆਪਾਂ ਵੀਡੀਓ 'ਚ ਦੇਖ ਸਕਦੇ ਹਾਂ ਪਸ਼ੂ ਉਦੋਂ ਹੀ ਪਾਣੀ ਪੀਣ ਲੱਗ ਗਏ, ਕੋਈ ਕੁੱਤੇ ਨਹਾਈ ਵੀ ਜਾਂਦੇ ਵਿੱਚ। ਇਹਨਾਂ ਨਾਲ ਜਿਵੇਂ ਆਪਾਂ ਕਹਿ ਸਕਦੇ ਹਾਂ ਗਰਮੀ ਬਹੁਤ ਆ, ਹਰ ਕਿਸੇ ਨੂੰ ਹੈਲਪ ਮਿਲਦੀ ਹੈ।